जालंधर के अधीन आते नूर महल में प्राचीन भूतनाथ मंदिर की गौशाला में बने तूड़ी के बने भंडार को अचानक आग लग गई, जिस कारण गौशाला की 350 के करीब गायों के चारे में काम आने वाली तूड़ी जलकर राख हो गई। इस संबंध में जानकारी देते हुए मंदिर कमेटी के प्रधान राजकुमार मिहन ने बताया कि आग लगने का कारण पता नहीं चल पाया है, लेकिन इस आगजनी के कारण लाखों रुपयों का नुकसान हो गया है। तो वही मंदिर गौशाला के पीआरओ राजेंद्र कालरा ने बताया कि गौशाला में आग लगने के कारण 700 ट्राली तूड़ी एवं एक ट्रैक्टर जलकर राख हो गया, जिस कारण उनका लगभग 50 लाख रुपयों से अधिक का नुकसान हो गया है, जिसके चलते 350 गायों को चारा खिलाने के लाले पड़ गए हैं। इसलिए उन्होंने पंजाब सरकार व प्रशासन से मदद की गुहार लगाई है। इस मौके पर प्रधान राजकुमार मेहन, जनरल सचिव अनिल मिश्रा, पीआरओ राजेंद्र कालरा, कोषाध्यक्ष हरीश कुमार मेहन, हरिदेव खोसला, कृष्ण कुमार संधीर, राजेंद्र कुमार संधीर, पवन कुमार तकियार, संदीप कुमार तकियार, सुरेंद्र तकियार, सुभाष धंड, ओम प्रकाश जंडू और बाल किशन पब्बी भी मौजूद रही। जालंधर से हलचल के लिए कैमरामैन सुदेश भगत की रिपोर्ट। ਦੈਨਿਕ ਸਵੇਰਾ ਹਲਚਲ ਦੀ ਟੀਮ ਅੱਜ ਸਾਡੇ ਨਾਲ ਹਮਦਰਦੀ ਪ੍ਰਗਟ ਕਰਨ ਆਈ ਹੈ। ਤੁਸੀਂ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਇੱਥੇ ਆਏ ਹਾਂ, ਮੰਦਰ ਸ਼੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ ਜਿੱਥੇ ਤੁਹਾਡਾ ਲਈ ਆਭਾਰ ਪ੍ਰਗਟ ਕਰਦੀ ਹੈ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੇ 22-23 ਸਾਲ ਤੋਂ ਇਹ ਗਊਸ਼ਾਲਾ ਦਾ ਪ੍ਰਬੰਧ ਕਰ ਰਹੀ ਹੈ ਮੰਦਰ ਸ਼੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ। ਅਤੇ ਇਸੇ ਤਰ੍ਹਾਂ ਹੀ ਹਰ ਸਾਲ ਜਦੋਂ ਤੂੜੀ ਦਾ ਸੀਜ਼ਨ ਆਉਂਦਾ ਆ ਅਤੇ ਸਾਡੇ ਕੋਲ ਗਊਆਂ ਵਾਸਤੇ ਅਸੀਂ ਤੂੜੀ ਚਾਰਾ ਇਸੇ ਤਰ੍ਹਾਂ ਇਕੱਠਾ ਕਰਦੇ ਹਾਂ, ਹਰਾ ਚਾਰਾ ਵੀ ਸਭ ਲੋਕਾਂ ਦੇ ਸਹਿਯੋਗ ਨਾਲ ਚੱਲਦਾ। ਪਰ ਇਹ ਬੜਾ ਭਿਆਨਕ ਮੰਜ਼ਰ ਜਿਹੜਾ ਜਿਸ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਬਈ ਸਾਡੇ ਪਰਸੋਂ ਕੱਲ੍ਹ ਸਵੇਰ ਤੜਕ ਸਾਰ 3:30 ਵਜੇ ਦੀ ਗੱਲ ਆ, ਅਤੇ ਅਸੀਂ ਬੜੇ ਖੁਸ਼ ਸੀਗੇ ਕਿ ਤੂੜੀ ਸਾਡੀ ਐਤਕੀ ਸੀਜ਼ਨ ਬਹੁਤ ਸੋਹਣਾ ਸੀ, ਤੂੜੀ ਦਾ ਝਾੜ ਵੀ ਵਧੀਆ ਸੀ, ਅਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਬੈਠੇ ਸੀ ਅਤੇ ਬੜੇ ਖੁਸ਼ ਸੀਗੇ। ਪਰ ਅਚਾਨਕ ਸਾਨੂੰ ਸਾਰੇ ਮੈਂਬਰਾਂ ਨੂੰ ਸਵੇਰੇ ਜਦੋਂ ਫੋਨ ਆਉਣੇ ਸ਼ੁਰੂ ਹੋਏ, ਸਾਡੇ ਇੱਥੇ ਜਿਹੜੇ ਵੀ ਵਰਕਰ ਨੇ ਗਊਸ਼ਾਲਾ ਦਾ ਸਾਰਾ ਦੇਖ ਰਹੇ ਗਊਆਂ ਦੀ ਕਰਦੇ ਨੇ, ਅਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਅੱਗ ਲੱਗੀ ਹੋਈ ਆ ਅਤੇ ਧੂੰਆਂ ਨਿਕਲਦਾ, ਅਤੇ ਸਾਡੇ ਸਾਰੇ ਹੀ ਮੈਂਬਰ ਤੁਰੰਤ ਇੱਥੇ ਆ ਕੇ ਪਹੁੰਚੇ। ਪਰ ਹਾਲੇ ਤੱਕ ਸਾਨੂੰ ਜਿਹੜਾ ਹੈਗਾ ਅਸਲ ਜਿਹੜਾ ਤੂੜੀ ਦੀ ਸੜਨ ਦਾ ਜਾਂ ਕੋਈ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਵੀ ਕਿਸ ਤਰ੍ਹਾਂ ਇਹ ਸਾਰੀ ਘਟਨਾ ਹੋਈ ਹੈ। ਮੰਦਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਮਹਾਂਸਚਿਵ ਦੀ ਜ਼ਿੰਮੇਵਾਰੀ ਹੈ, ਅਸੀਂ ਬੜਾ ਹੀ ਸਾਨੂੰ ਇਹ ਹਿਰਦੇ ਵਿਦਾਰੇ ਘਟਨਾ ਆ ਕਿ ਜਿਹੜੀ ਕੱਲ੍ਹ ਸਵੇਰੇ ਸਾਡੀ ਕਮੇਟੀ ਨੂੰ ਪਤਾ ਲੱਗੀ ਕਿ ਜਿੱਦਾਂ ਕਾਲੜਾ ਜੀ ਨੇ ਦੱਸਿਆ ਕਿ ਤੂੜੀ ਦਾ ਸਾਰਾ ਹੀ ਪ੍ਰਬੰਧ ਪ੍ਰੋਪਰ ਹੋ ਗਿਆ ਸੀ, ਅਸੀਂ ਐਤਕੀ ਬੜੇ ਖੁਸ਼ ਸੀਗੇ ਕਿ ਪਿਛਲੇ 2-3 ਸਾਲਾਂ ਤੋਂ ਤੂੜੀ ਦਾ ਪ੍ਰਬੰਧ ਪੂਰਾ ਨਹੀਂ ਹੋ ਸਕਿਆ ਸੀ ਅਤੇ ਸਾਰਾ ਸਾਲ ਅਸੀਂ ਔਖੇ ਰਹੇ, ਮਗਰ ਐਤਕੀ ਸਾਨੂੰ ਇੰਨੀ ਖੁਸ਼ੀ ਸੀ ਕਿ ਤੂੜੀ ਸਾਡੀ ਸਾਰੀ ਕੰਪਲੀਟ ਹੋ ਗਈ ਆ, ਤਾਂ ਕਿ ਸਾਰਾ ਸਾਲ ਜਿਹੜਾ ਗਊਆਂ ਦਾ ਭੋਜਨ ਆ ਉਹ ਹੋ ਜਾਏਗਾ ਪੂਰਾ। ਲੇਕਿਨ ਪਤਾ ਨਹੀਂ ਭੋਲੇਨਾਥ ਦੀ ਕੀ ਮਰਜ਼ੀ ਸੀ, ਗਊ ਮਾਤਾ ਦੀ ਕੀ ਮਰਜ਼ੀ ਸੀ ਕਿ ਉਸ ਰਾਤ ਨੂੰ ਕੀ ਇਹ ਭਿਆਨਕ ਘਟਨਾ ਹੋਈ ਆ ਜਿਹਦੇ ਨਾਲ ਸਾਰੀ ਤੂੜੀ ਜਲ ਗਈ ਔਰ ਦੋਨੇ ਵੱਡੇ ਹਾਲ ਜਿਹੜੇ ਭਰੇ ਹੋਏ ਸੀ ਜਿਨ੍ਹਾਂ 'ਚ ਕਾਫੀ ਟਰਾਲੀਆਂ ਸੈਂਕੜਿਆਂ ਦੇ ਤਦਾਦ 'ਚ ਟਰਾਲੀਆਂ ਅਸੀਂ ਪੈਕ ਕਰਕੇ ਰੱਖੀਆਂ ਹੋਈਆਂ ਸੀ ਜਿਹਦੇ ਨਾਲ ਸਾਰਾ ਸਾਲ ਚਲਾਉਣਾ ਸੀ, ਬਾਹਰ ਵੀ ਤੂੜੀ ਪਈ ਸੀ, ਹੋਰ ਵੀ ਤੂੜੀ ਅਸੀਂ ਲਿਆ ਰਹੇ ਸੀ, ਅਤੇ ਪਤਾ ਨਹੀਂ ਇਹ ਕੀ ਹੋਇਆ ਕਿ ਬਾਹਰ ਸਾਡੀ ਸਾਰੀ ਮਸ਼ੀਨਰੀ ਟਰੈਕਟਰ ਵੀ ਜਲ ਗਿਆ ਔਰ ਸਾਰਾ ਇਹ ਤੂੜੀ ਜਿਹੜੀ ਆ ਉਹ ਜਲ ਗਈ ਔਰ ਕੱਲ੍ਹ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਫਾਇਰ ਬ੍ਰਿਗੇਡ ਕਰਮਚਾਰੀ ਲੱਗੇ ਹੋਏ ਆ ਬੁਝਾਉਣ
ਮਗਰ ਅੱਗ ਬੁਝਣ ਦੇ ਨੇੜੇ ਨਹੀਂ ਆਈ ਔਰ ਐਡਾ ਵੱਡਾ ਨੁਕਸਾਨ ਜਿਹੜਾ ਆ ਅਸੀਂ ਕਿੱਦਾਂ ਝੇਲਾਂਗੇ ਔਰ ਕਿਸ ਤਰ੍ਹਾਂ ਆਉਣ ਵਾਲਾ ਟਾਈਮ ਜਿਹੜਾ ਸਾਡਾ ਗਊਆਂ ਦਾ ਅਸੀਂ ਉਹਨੂੰ ਕਿੱਦਾਂ ਉਹਨਾਂ ਨੂੰ ਪਾਲਾਂਗੇ ਔਰ ਕਿਸ ਤਰ੍ਹਾਂ ਗਊਆਂ ਦਾ ਸਾਰਾ ਪ੍ਰਬੰਧ ਕੀਤਾ ਜਾਊਗਾ ਇਹਦੇ ਲਈ ਅਸੀਂ ਬਹੁਤ ਹੀ ਜ਼ਿਆਦਾ ਚਿੰਤਾਜਨਕ ਹਾਂ। ਸਾਡੇ ਪ੍ਰਧਾਨ ਜੀ ਦਾ ਕੱਲ੍ਹ ਅਸੀਂ ਦੇਖਿਆ ਜਿਨ੍ਹਾਂ ਨੇ ਐਡੀ ਮਿਹਨਤ ਕੀਤੀ ਕੱਲ੍ਹ ਜਦੋਂ ਉਹਨਾਂ ਨੂੰ ਪਤਾ ਲੱਗਾ ਉਹਨਾਂ ਦਾ ਤਾਂ ਅੱਖਾਂ 'ਚੋਂ ਹੰਸੂ ਆ ਗਏ ਔਰ ਉਹ ਵਿਚਾਰੇ ਬਿਲਕ ਰਹੇ ਸੀ। ਅਸੀਂ ਇਹ ਦੇਖ ਕੇ ਬੜੇ ਹੈਰਾਨ ਸੀ ਕਿ ਐਡੀ ਮਿਹਨਤ ਤੋਂ ਬਾਅਦ ਜਿਹੜੇ ਕੰਮ ਕੀਤੇ ਜਾਂਦੇ ਆ ਇਹ ਪਤਾ ਨਹੀਂ ਹੁਣ ਭਗਵਾਨ ਦੀ ਕੀ ਮਰਜ਼ੀ ਹੈ ਕੀ ਹੋਇਆ ਕਿਉਂ ਹੋਇਆ ਇਹਦੇ ਬਾਰੇ ਅਸੀਂ ਕੁਝ ਦੱਸ ਨਹੀਂ ਸਕਦੇ ਮਗਰ ਐਡਾ ਵੱਡਾ ਹਾਦਸਾ ਹੋਇਆ ਔਰ ਐਡਾ ਜ਼ਿਆਦਾ ਨੁਕਸਾਨ ਹੋਇਆ ਕਿ ਮੰਦਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਇਕੱਲੀ ਪੂਰੀ ਨਹੀਂ ਕਰ ਸਕਦੀ। ਆਉਣ ਵਾਲਾ ਟਾਈਮ ਅਸੀਂ ਸੋਚਦੇ ਕਿ ਕਿੱਦਾਂ ਹੋਊਗਾ ਔਰ ਅਸੀਂ ਸਾਰਾ ਸਾਲ ਗਊਆਂ ਦੀ ਪਾਲਣਾ ਕਿੱਦਾਂ ਕਰਾਂਗੇ। ਮੈਂ ਰਾਜਕੁਮਾਰ ਮਹਿਲ ਸਾਰੇ ਹੀ ਇਲਾਕੇ ਦੇ ਗਊ ਭਗਤਾਂ ਨੂੰ ਇਹ ਬੜੀ ਦੁੱਖ ਭਰੀ ਘਟਨਾ ਜਿਹੜੀ ਕਿ ਕੱਲ੍ਹ ਸਵੇਰੇ 3 ਵਜੇ ਵਾਪਰੀ ਹੈ ਜਿਹਦੇ ਨਾਲ ਸਾਰੇ ਹੀ ਇਲਾਕੇ ਦੇ ਵਿੱਚ ਬਹੁਤ ਹੀ ਦੁੱਖ ਹੋਇਆ। ਸਾਰਿਆਂ ਨੇ ਬਹੁਤ ਹੀ ਇਸ ਦੁੱਖ ਨੂੰ ਮੰਨਿਆ ਕਿ ਜਿਹੜੀ ਕਿ 3 ਵਜੇ ਸਾਰੀ 2 ਸ਼ੈੱਡਾਂ ਦੀ ਤੂੜੀ ਜਿਹੜੀ ਸੀਗੀ ਸੜ ਕੇ ਸਵਾਹ ਹੋ ਗਈ ਇਹ ਬਹੁਤ ਹੀ ਮਾੜਾ ਕੰਮ ਹੋਇਆ। ਮਨ ਨੂੰ ਸਾਰਿਆਂ ਨੂੰ ਬਹੁਤ ਦੁੱਖ ਹੋਇਆ। ਤਾਂ ਇਹ ਪਹਿਲਾਂ ਜਿਹੜੀ ਗਊ ਤੂੜੀ ਭਰੀ ਗਈ ਹੈ ਇਹ ਪਹਿਲਾਂ ਸਾਰੇ ਜਿੰਨੇ ਗਊ ਭਗਤ ਸ਼ਹਿਰ ਦੇ ਆ ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਹਰ ਜਿਹਦੇ ਕੋਲ ਗਿਆ ਉਹਨਾਂ ਨੇ ਸਾਰਿਆਂ ਨੇ ਤੂੜੀ ਲਈ ਪੈਸੇ ਦਿੱਤੇ ਉਹ ਬੜੇ ਹੀ ਆਰਾਮ ਦੇ ਨਾਲ ਤੂੜੀ ਜਿਹੜੀ ਆ ਪੂਰੀ ਹਾਲ ਫੁੱਲ ਹੋ ਗਿਆ ਸੀ। ਬੜੇ ਹੀ ਸਾਰੇ ਗਊ ਭਗਤ ਖੁਸ਼ ਸੀਗੇ ਕਿ ਪਤਾ ਨਹੀਂ ਕੀ ਘਟਨਾ ਵਾਪਰੀ ਕਿ 3:30 ਵਜੇ ਇਹ ਘਟਨਾ ਵਾਪਰ ਗਈ ਸੀ ਕਿ ਸੜਕ ਸਵਾਹ ਹੋ ਗਿਆ। ਹੁਣ ਸਾਨੂੰ ਗਊਸ਼ਾਲਾ ਤਾਂ ਪਹਿਲਾਂ ਹੀ ਬਹੁਤ ਹੀ ਘਾਟੇ 'ਚ ਜਾ ਰਹੀ ਹੈ। ਇਹ ਨਗਰ ਕੌਂਸਲ ਨੂਰ ਮਹਿਲ ਦੀ ਕੈਟਲ ਪਾਉਂਡ ਆ ਜਿਹੜੀ ਕਿ 10-12-13 ਸਾਲ ਤੋਂ ਚੱਲਦੀ ਹੈ ਉਹਨਾਂ ਦੀਆਂ 2-250 ਗਾਈਆਂ ਅਸੀਂ ਉਹਦੀ ਲੁੱਕ ਆਫਟਰ ਕਰਦੇ ਹਾਂ ਉਹ ਸਾਨੂੰ ਸਾਲ ਬਾਅਦ 9 ਲੱਖ ਰੁਪਈਆ ਚਾਰੇ ਤੂੜੀ ਦਾ ਦੇ ਰਿਹਾ। ਉਸ ਨੂੰ ਵੀ ਤਾਂ ਤੀਜਾ ਸਾਲ ਚੜ੍ਹ ਗਿਆ ਕਿ 27 ਲੱਖ ਰੁਪਈਆ ਸਾਡਾ ਨਗਰ ਕੌਂਸਲ ਜਿਹੜੀ ਆ ਉਹ ਹਜੇ ਤਾਈਂ ਨਹੀਂ ਦੇ ਰਹੀ ਉਹਦੇ ਹੱਥ ਜਮ੍ਹਾਂ ਵਾ ਉਹ ਹਜੇ ਵੀ ਟਾਲ ਮਟੋਲ ਕਰ ਰਹੀ ਆ। ਇਹ ਤੂੜੀ ਦਾ ਪੈਸਾ ਅਸੀਂ ਲੋਕਾਂ ਦੀਆਂ ਮਿਹਨਤਾਂ ਕਰਕੇ ਆਧਾਰ ਪੜ੍ਹ ਕੇ ਕਰਕੇ ਪੇ ਗਊਆਂ ਦੀ ਸਾਲ ਦੇ ਚਾਰੇ ਦੇ ਲਈ ਘੱਟੋ ਘੱਟ ਅਸੀਂ ਇਹ 20-18-20 ਲੱਖ ਦੀ ਤੂੜੀ ਪਾਈ ਆ। ਲੋਕਾਂ ਨੇ ਦਾਨ ਵੀ ਦਿੱਤਾ ਬਹੁਤ ਹੀ ਖੁਸ਼ ਹੋ ਕੇ ਦਾਨ ਦਿੱਤਾ ਪਰ ਹੁਣ ਸਾਨੂੰ ਮੂਹਰੇ ਬਹੁਤ ਹੀ ਮਾੜੀ ਘਟ ਜਿਹੜਾ ਵਕਤ ਆ ਗਿਆ ਕਿ ਅਸੀਂ ਹੁਣ ਮੁੜੀਏ ਸਾਡੇ 350 ਗਾਈਆਂ ਜੇ ਗਊ ਮਾਤਾ 350 ਆ ਇਹਦੇ ਦੇਖਭਾਲ ਅਸੀਂ ਕਿਸ ਤਰ੍ਹਾਂ ਕਰਾਂਗੇ। ਦੇਖੋ ਜੀ ਇਹ ਗਊ ਮਾਤਾ ਦੀ ਕਿਰਪਾ ਹੀ ਹੋਈ ਆ ਭੋਲੇਨਾਥ ਜੀ ਦੀ ਕਿ ਸਾਡਾ ਕੋਈ ਜਾਨੀ ਨੁਕਸਾਨ ਕਿਸੇ ਵਿਅਕਤੀ ਦਾ ਜਾਂ ਗਊ ਮਾਤਾ ਦਾ ਨਹੀਂ ਹੋਇਆ ਪਰ ਜੇ ਮੌਕੇ 'ਤੇ ਅਸੀਂ ਨਾ ਪਹੁੰਚਦੇ ਤਾਂ ਕੁਛ ਵੀ ਸੰਭਵ ਸੀਗਾ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਹੈ ਕਿ ਭਰਪਾਈ ਕਿਵੇਂ ਹੋਵੇਗੀ ਪ੍ਰਧਾਨ ਜੀ ਨੇ ਬਹੁਤ ਵੱਡੀ ਚਿੰਤਾ ਵਿਅਕਤ ਆਲਰੇਡੀ ਤੁਹਾਡੇ ਸਾਹਮਣੇ ਕਰ ਦਿੱਤੀ ਆ ਕਿ ਇਸ ਦੀ ਭਰਪਾਈ ਕਰਨਾ ਸਾਡੇ ਲਈ ਤਾਂ ਸੰਭਵ ਨਹੀਂ ਹੈ ਅਤੇ ਅਸੀਂ ਧੰਨਵਾਦੀ ਹਾਂ ਫਿਰ ਵੀ NRI ਵੀਰਾਂ ਦੇ ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਇਮਦਾਦ ਭੇਜੀ ਸਥਾਨਕ ਲੋਕਾਂ ਨੇ ਗਊ ਭਗਤਾਂ ਨੇ। ਪਰ ਅੱਜ ਜਿਹੜਾ ਹੈਗਾ ਆ ਤੁਸੀਂ ਜੇ ਕਹੀਏ ਇਹ ਤੂੜੀ ਦਾ ਜਿਹੜਾ ਕਚਰਾ ਆ ਹੁਣ ਸੜਿਆ ਹੋਇਆ ਬਾਹਰ ਕੱਢਣ ਵਾਸਤੇ ਸਾਨੂੰ ਮੇਰਾ ਖਿਆਲ ਆ ਕਿ 4-5 ਲੱਖ ਰੁਪਏ ਦਾ ਉੱਤੇ ਖਰਚਾ ਆਵੇਗਾ ਕਿਉਂਕਿ JCB ਤੋਂ ਬਿਨਾਂ ਭਰੀ ਨਹੀਂ ਜਾਣੀ ਹੋਰ। ਅਤੇ ਮੈਂ ਹੋਰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਅਸੀਂ ਸ਼ਿਕਾਇਤ ਕੀਤੀ ਸੀ ਆਪਣਾ ਮੰਗ ਰੱਖੀ ਸੀ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਕੋਲ ਸਥਾਨਕ ਸਰਕਾਰਾਂ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਕੋਲ ਅਤੇ ਉਹਨਾਂ ਦੀ ਟੀਮ ਨੇ ਵਿਜ਼ਿਟ ਸਾਡੇ ਕੋਲ ਕੀਤਾ ਔਰ ਸਾਡੇ ਨਾਲ ਵਾਅਦਾ ਕੀਤਾ। ਅਤੇ ਇੱਕ ਹੋਰ ਦੱਸਣਾ ਚਾਹੁੰਦਾ ਕਿ ਸਾਡਾ ਪਿਛਲੇ 2 ਸਾਲ ਤੋਂ ਜਿਹੜੀ ਸਾਨੂੰ ਕਿਉਂਕਿ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਕੈਟਲ ਪਾਉਂਡ ਆ ਨਗਰ ਕੌਂਸਲ ਦੀ ਅਸੀਂ ਨਗਰ ਕੌਂਸਲ ਦੀਆਂ ਗਊਆਂ ਦਾ ਧਰਮਾਰਥ ਇਹ ਸੇਵਾ ਕਰ ਰਹੇ ਹਾਂ ਅਤੇ ਉਹਨਾਂ ਦਾ 2 ਸਾਲ ਦਾ ਜਿਹੜਾ ਹੈਗਾ ਆ ਆਲਰੇਡੀ 9 ਲੱਖ ਰੁਪਇਆ ਪਰ ਈਅਰ ਸਾਨੂੰ ਮਿਲਦਾ ਤੂੜੀ ਚਾਰੇ ਵਾਸਤੇ ਖਲ ਵਾਸਤੇ ਬੜੇਵਿਆਂ ਵਾਸਤੇ। ਤੀਸਰਾ ਸਾਲ ਜਿਹੜਾ ਬਜਟ ਨਵਾਂ ਸ਼ੁਰੂ ਹੋ ਗਿਆ ਭਾਵ 27 ਲੱਖ ਰੁਪਇਆ ਤਾਂ ਸਾਡਾ ਨਗਰ ਕੌਂਸਲ ਵੱਲ ਉਹੀ ਬਣਦਾ। ਇਸ ਤੋਂ ਇਲਾਵਾ ਤੁਸੀਂ ਦੇਖਿਆ ਲਾਈਵ ਕਵਰੇਜ ਤੁਸੀਂ ਕੀਤੀ ਆ ਅੱਜ ਦੀ ਤੁਸੀਂ ਦੇਖਿਆ ਜਿਹੜੀਆਂ ਸ਼ੈੱਡਾਂ ਦੇ ਥੱਲੇ ਕੈਂਚੀਆਂ ਵਗੈਰਾ ਜਾਂ ਐਂਗਲ ਲੱਗੇ ਹੁੰਦੇ ਉਹ ਸਾਰੇ ਮੈਲਟ ਹੋ ਗਏ ਆ। ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਉਹਨੂੰ ਸਾਫ਼ ਵੀ ਕਰਾਉਣਾ ਸਾਨੂੰ ਦੋਨੋਂ ਸ਼ੈੱਡਾਂ ਦੀਆਂ ਜਿਹੜੀਆਂ
ਉੱਪਰ ਚਾਦਰਾਂ ਵਗੈਰਾ ਨੇ ਉਹਨਾਂ ਨੂੰ ਉਤਾਰਨਾ ਪਏਗਾ, ਉਹ ਵੀ ਖਰਚਾ ਹੈ। ਉਸ ਤੋਂ ਬਾਅਦ ਕਿਉਂਕਿ ਅਸੀਂ ਉਹ ਰਿਸਕ ਨਹੀਂ ਲੈ ਸਕਦੇ ਕਿਉਂਕਿ ਜਿਹੜੀ ਮੈਲਟ ਹੋ ਚੁੱਕੀ ਚੀਜ਼ ਆ ਕਿਸੇ ਵੇਲੇ ਵੀ ਛੱਤ ਜਿਹੜੀ ਆ ਉੱਥੇ ਸ਼ੈਡ ਡਿੱਗ ਸਕਦੀ ਹੈ।